Hey.
Yeah.
ਸੂਰਤੀ ਲੈ ਕੇ ਆਉਂਦਾ। ਅੱਜ ਜਿਹੜਾ ਦਿਹਾੜੇ ਦਾ ਤੁਸੀਂ ਨਾਮ ਦਿੱਤਾ, ਇਹਨਾਂ ਗੁਰੂ ਨੇ ਇਸ ਨੂੰ ਪਰਿਭਾਸ਼ਾ ਕਰਕੇ ਸਪਸ਼ਟ ਕੀਤਾ। ਦੋ ਹੀ ਨਾਮੇ ਨੇ ਇਸ ਦਿਹਾੜੇ ਦੇ, ਇੱਕ ਬੰਦੀ ਛੋੜ ਗੁਰੂ ਦਾ ਵਾਪਸ ਘਰ ਪਰਤਣਾ, ਦੂਜਾ ਦੀਵਾਲੀ। ਇਹ ਗੱਲ ਵੱਖਰੀ, ਉਹਨਾਂ ਦੀਵਾਲੀ ਰਾਮ ਨਾਲ ਜੋੜ ਲਈ, ਅਸੀਂ ਦੀਵਾਲੀ ਗੁਰੂ ਨਾਲ ਜੋੜ ਲਈ। ਉਹਨਾਂ ਆਖਿਆ ਰਾਮ ਵਾਪਸ ਅਯੁੱਧਿਆ ਪਰਤਿਆ, ਅਸੀਂ ਆਖਿਆ ਗੁਰੂ ਵਾਪਸ ਅੰਮ੍ਰਿਤਸਰ ਪਰਤਿਆ। ਦੀਵਾਲੀ ਦਾ ਮਕਸਦ ਤਾਂ ਇੱਕੋ ਹੀ ਰਹਿ ਗਿਆ ਨਾ, ਤੇ ਇੱਕ ਖਿਆਲ ਕਰਿਓ, ਦੀਵਾਲੀ ਇਸ ਦਾ ਨਾਂ ਤਾਂ ਹੀ ਬਣਿਆ ਕਿਉਂਕਿ ਦੀਵਿਆਂ ਨਾਲ ਸੰਬੰਧ ਹੋ ਗਏ। ਇਸ ਨੂੰ ਅਨਵੈ ਕਰੀਏ
ਲਫ਼ਜ਼ ਬਣਦਾ ਦੀਵਿਆਂ ਵਾਲੀ, ਦੀਵਾਲੀ, ਦੀਵਿਆਂ ਵਾਲੀ। ਹੁਣ ਇੱਕ ਕਦੀ ਖਿਆਲ ਕਰਿਓ, ਦੀਵਾ ਚਾਨਣ ਦਿੰਦਾ, ਰੌਸ਼ਨੀ ਦੱਸਾ ਦਿੰਦਾ। ਤੇ ਮੈਂ ਇੱਕ ਅਰਜ਼ ਕੀਤੀ ਸੀ ਕੀ ਕਾਰਨ ਹੈ ਦੀਵਾਲੀ ਮੱਸਿਆ ਨੂੰ ਹੀ ਕਿਉਂ ਆਉਂਦੀ। ਹੋਰ ਵੀ ਕਈ ਦਿਹਾੜੇ ਨੇ ਜਿਹੜੇ ਦਿਹਾੜੇ ਬ੍ਰਾਹਮਣ ਦੀ ਪੱਤਰੀ ਮੁਤਾਬਕ ਵੀ, ਬਿਕਰਮੀ ਕੈਲੰਡਰ ਮੁਤਾਬਕ ਵੀ ਹਰ ਸਾਲ ਬਦਲਦੇ ਨੇ। ਬਲਕਿ ਅਸੀਂ ਬਿਕਰਮੀ ਕੈਲੰਡਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਵਿੱਚ ਪਿਛਲਾ ਸਮਾਂ ਕਿਵੇਂ ਗੁਜ਼ਾਰਿਆ ਇਹ ਸਾਨੂੰ ਸਾਡਾ ਇਤਿਹਾਸ ਕਹਿੰਦਾ ਬੀਤੇ ਦਾ। ਪਰ ਕਿਉਂ? ਇਸ ਲਈ ਕਿਉਂਕਿ ਬਿਕਰਮੀ ਕੈਲੰਡਰ ਦੇ ਦਿਹਾੜੇ ਜਿਹੜੇ ਨੇ ਉਹ ਬਦਲਦੇ ਨੇ। ਗੁਰਪੁਰਬ ਕੋਈ ਵੀ ਹਮੇਸ਼ਾ ਇੱਕੋ ਦਿਹਾੜਿਆਂ ਵਿੱਚ ਨਹੀਂ ਸੀ ਆਉਂਦਾ, ਤਾਰੀਖਾਂ ਬਦਲ ਜਾਂਦੀਆਂ ਸਨ, ਦਿਨ ਬਦਲ ਜਾਂਦੇ ਸਨ। ਪਰ ਇੱਕ ਗੱਲ ਮੈਂ ਹੈਰਾਨ ਹੁੰਦਾ, ਬਿਕਰਮੀ ਕੈਲੰਡਰ ਦੇ ਮੁਤਾਬਕ, ਬ੍ਰਾਹਮਣੀ ਪੱਤਰੀ ਦੇ ਮੁਤਾਬਕ ਦਿਹਾੜੇ ਬਦਲਦੇ ਨੇ, ਉਹਨਾਂ ਦਿਹਾੜਿਆਂ ਮੁਤਾਬਕ ਮੱਸਿਆ ਦੇ ਦਿਨ ਵੀ ਬਦਲਦੇ ਨੇ, ਮੱਸਿਆ ਦੇ ਦਿਨ ਵੀ ਬਦਲਦੇ। ਮੱਸਿਆ, ਹਰ ਇੱਕ ਮੱਸਿਆ ਕੋਈ ਉਸੇ ਹੀ ਮਹੀਨੇ ਦੇ ਉਸੇ ਦਿਨ ਨਹੀਂ ਆਉਂਦੀ। ਇਹੋ ਕਾਰਨ ਦੀਵਾਲੀ ਵੀ ਹਮੇਸ਼ਾ ਇੱਕੋ ਤਾਰੀਖਾਂ ਵਿੱਚ ਨਹੀਂ ਆਉਂਦੀ। ਕੁਝ ਗੱਲਾਂ ਸਾਡੀਆਂ ਵਿਚਾਰ ਗੁਰਮਤ ਦੀਆਂ ਗੱਲਾਂ ਵਿਚਾਰ ਮਾਰਨ। ਦੀਵਾਲੀ ਹਰ ਸਾਲ ਇੱਕੋ ਦਿਹਾੜਿਆਂ ਵਿੱਚ ਨਹੀਂ ਆਉਂਦੀ, ਤਾਰੀਖਾਂ ਬਦਲ ਜਾਂਦੀਆਂ। ਪਰ ਕਿਹੜੀ ਅਜੀਬ ਗੱਲ ਹੈ, ਰਾਮ ਦੇ ਆਉਣ ਦੀ ਤਾਰੀਖ ਵੀ ਨਹੀਂ ਬਦਲਦੀ। ਹਿਸਟਰੀ, ਇਤਿਹਾਸ ਨੇ ਕਦੀ ਤਾਰੀਖਾਂ ਬਦਲਵੀਆਂ ਨਹੀਂ ਦਿੱਤੀਆਂ। ਜੇ ਦਿੱਤੀਆਂ ਨੇ ਤੇ ਮਨੁੱਖ ਨੇ ਵਿਸ਼ਵਾਸ ਨਹੀਂ ਕੀਤਾ। ਇਹ ਤੇ ਨਹੀਂ ਹੋ ਸਕਦਾ ਨਾ ਬਈ ਗੁਰੂ ਸੱਚੇ ਪਾਤਸ਼ਾਹ ਜੀ ਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਆਮਦ ਦੀਆਂ ਤਾਰੀਖਾਂ ਹਰ ਸਾਲ ਬਦਲ ਜਾਣ। ਉੱਥੇ ਜਿਸ ਤਾਰੀਖ ਨੂੰ ਹਿਸਟਰੀ ਕਹਿੰਦੀ ਉਸੇ ਤਾਰੀਖ ਨੂੰ ਆਏ, ਫਿਰ ਕੀ ਕਾਰਨ ਹੈ ਜਿਸ ਇਸ ਨੂੰ ਅਸੀਂ ਦੀਵਾਲੀ ਨਾਲ ਜੋੜਨੇ ਹਾਂ ਤਾਂ ਤਾਰੀਖਾਂ ਬਦਲਦੀਆਂ ਨੇ? ਕਿਉਂਕਿ ਬ੍ਰਹਮਣੀ ਪੱਤਰੀ ਦੇ ਮੁਤਾਬਕ, ਬਿਕਰਮੀ ਕੈਲੰਡਰ ਦੇ ਮੁਤਾਬਕ ਤਾਰੀਖਾਂ ਇੱਕ ਨਹੀਂ ਰਹਿੰਦੀਆਂ। ਪਰ ਕਿਹੜੀ ਅਜੀਬ ਗੱਲ ਹੈ, ਮੱਸਿਆ ਦੀ ਤਾਰੀਖ ਬਦਲ ਜਾਏ, ਨਾਲ ਹੀ ਦੀਵਾਲੀ ਦੀ ਤਾਰੀਖ ਬਦਲ ਜਾਏ, ਨਾਲ ਹੀ ਰਾਮ ਦੇ ਆਉਣ ਦੀ ਤਾਰੀਖ ਬਦਲ ਜਾਏ, ਨਾਲ ਹੀ ਗੁਰੂ ਹਰਗੋਬਿੰਦ ਸਾਹਿਬ ਦੇ ਆਉਣ ਦੀ ਤਾਰੀਖ ਬਦਲ ਜਾਏ, ਕਿਹੜੀ ਅਜੀਬ ਗੱਲ ਹੈ? ਇਹਦਾ ਮਤਲਬ ਇਤਿਹਾਸ ਰਾਮ ਦਾ ਨਹੀਂ, ਇਹਦਾ ਮਤਲਬ ਅਸੀਂ ਹਿਸਟਰੀ ਬੰਦੀ ਛੋੜਦੇ ਨਹੀਂ ਬਣਾ ਰਹੇ, ਅਸੀਂ ਤਾਂ ਦੀਵਾਲੀ ਬਣਾ ਰਹੇ ਹਾਂ, ਕਿਉਂਕਿ ਦੀਵਾਲੀ ਮੱਸਿਆ ਨੂੰ ਹੀ ਆਉਂਦੀ ਤੇ ਮੱਸਿਆ ਦੀ ਤਾਰੀਖ ਬਦਲੇਗੀ, ਨਾਲ ਤਾਰੀਖਾਂ ਹਿਸਟਰੀ ਦੀ ਬਦਲ ਜਾਂਦੀ ਹੈ। ਕਿਵੇਂ ਹੋ ਸਕਦਾ, ਜ਼ਰਾ ਸੋਚਣਾ ਪੈਂਦਾ।
ਜਿਹਨੇ ਦੀਵਾਲੀ ਨਿਸ਼ਚਿਤ ਕੀਤੀ ਉਹਨੇ ਤਾਰੀਖ ਨਿਸ਼ਚਿਤ ਨਹੀਂ ਕੀਤੀ। ਕਿਸੇ ਕੈਲੰਡਰ ਮੁਤਾਬਕ ਵੀ ਤਾਰੀਖ ਨਿਸ਼ਚਿਤ ਨਹੀਂ। ਹਾਲਾਂਕਿ ਹਿਸਟਰੀ ਜਿਹੜੀ ਹੈ ਜਦੋਂ ਅਸੀਂ ਉਹਨੂੰ ਨਾਲ ਜੋੜਾਂਗੇ ਤਾਂ ਉਹਦੀ ਕੋਈ ਤਾਰੀਖ ਹੋਏਗੀ। ਬੰਦੀ ਛੋੜ ਕਿਸ ਦਿਨ ਵਾਪਸ ਪਰਤੇ ਨੇ ਤਾਰੀਖ ਹੋਏਗੀ। ਇਹ ਥੋੜ੍ਹਾ ਵੀ ਹਰ ਸਾਲ ਉਹ ਤਾਰੀਖ ਬਦਲ ਜਾਏਗੀ, ਨਹੀਂ ਹੋ ਸਕਦਾ। ਪਰ ਇਹਦਾ ਮਤਲਬ ਅਸੀਂ ਬੰਦੀ ਛੋੜ ਦਾ ਦਿਨ ਨਹੀਂ ਮਨਾ ਰਹੇ, ਅਸੀਂ ਮਨਾ ਰਹੇ ਹਾਂ ਦੀਵਾਲੀ। ਤੇ ਦੀਵਾਲੀ ਦਾ ਸੰਬੰਧ ਚਾਨਣ ਨਾਲ ਹੈ। ਲਓ ਇੱਥੇ ਮੈਂ ਰੁਕਣਾ ਚਾਹੁੰਦਾ। ਲਫ਼ਜ਼ ਜਿਹੜੇ ਨੇ ਸਾਨੂੰ ਤੇ ਬੜੇ ਡੀਪਲੀ ਸਮਝਣ ਵਾਲੇ। ਦੀਵਾਲੀ ਦਾ ਮਤਲਬ ਦੀਵੇ ਵਾਲੀ, ਰੋਸ਼ਨੀ ਵਾਲੀ। ਹੁਣ ਰੋਸ਼ਨੀ ਦਾ ਸੰਬੰਧ ਚਾਨਣ ਨਾਲ ਹੈ, ਦੀਵਿਆਂ ਨਾਲ ਹੈ। ਤੇ ਦੀਵੇ ਕਦੇ ਕਿਸੇ ਨੇ ਦਿਨੇ ਵੀ ਜਗਾ ਕੇ ਰੱਖੇ ਨੇ ਘਰ ਦੇ ਦਰਵਾਜ਼ੇ ਅੱਗੇ। ਲੋਕ ਦੀਵਾਲੀ ਆਖਦੇ ਨੇ। ਚਾਨਣ ਵਿੱਚ ਚਾਨਣ ਕੋਈ ਨਹੀਂ ਕਰਦਾ। ਚਾਨਣ ਵਿੱਚ ਚਾਨਣ ਦੀ ਲੋੜ ਹੀ ਕੀ ਹੈ? ਕੋਈ ਦਿਨ ਦੇ ਚਾਨਣ ਵਿੱਚ, ਦੁਪਹਿਰ ਦੇ ਸੂਰਜ ਚੜ੍ਹੇ ਵਿੱਚ ਦੀਵਾ ਘਰ ਜਗਾ ਕੇ ਰੱਖੇ, ਦਰਵਾਜ਼ੇ ਅੱਗੇ ਰੱਖੇ, ਬਨੇਰੇ 'ਤੇ ਰੱਖੇ, ਲੋਕਾਂ ਨੂੰ ਸੁਣਿਆ ਤਾਂ ਨਹੀਂ ਰੱਖਣਗੇ? ਚਾਨਣ ਨੂੰ ਚਾਨਣ ਦੀ ਕੀ ਲੋੜ ਹੈ? ਲੋੜ ਅੰਧੇਰੇ ਨੂੰ ਚਾਨਣ ਦੀ ਹੈ। ਅੰਧੇਰਾ ਤੇ ਚਾਨਣ ਵਿਰੋਧੀ, ਜਿੱਥੇ ਅੰਧੇਰਾ ਹੈ ਤੇ ਜਿੰਨਾ ਭੋਪਾ ਅੰਧੇਰਾ ਹੈ ਓਨੀ ਉਹ ਰੋਸ਼ਨੀ ਦੀ ਲੋੜ ਹੈ। ਇਸ ਲਈ ਦੀਵਾਲੀ ਮਨਾਉਣ ਵਾਲੇ ਨੇ ਇਹ ਨਹੀਂ ਵੇਖਿਆ ਰਾਮ ਕਦੋਂ ਆਏ ਨੇ। ਦੀਵਾਲੀ ਮਨਾਉਣ ਵਾਲੇ ਨੇ ਇਹ ਨਹੀਂ ਵੇਖਿਆ ਬੰਦੀ ਛੋੜ ਗੁਰੂ ਹਰਗੋਬਿੰਦ ਪਾਤਸ਼ਾਹ ਕਦੋਂ ਆਏ ਨੇ, ਉਹਨੇ ਵੇਖਿਆ ਅੰਧੇਰਾ ਕਦੋਂ ਆਏ ਨੇ, ਕਿਉਂਕਿ ਦੀਵੇ ਜਗਾਣੇ ਨੇ। ਸਾਡੇ ਨਾਲ ਦੀਵਾਲੀ ਦਾ ਕੀ ਸੰਬੰਧ ਰਿਹਾ ਜਰਾ ਸੋਚਿਓ? ਕਿਉਂਕਿ ਜਿਹਨੇ ਦਿਨ ਨਿਸ਼ਚਿਤ ਕੀਤਾ ਉਹਨੇ ਇਹ ਨਿਸ਼ਚਿਤ ਨਹੀਂ ਕੀਤਾ ਕਿ ਗੁਰੂ ਹਰਗੋਬਿੰਦ ਸਾਹਿਬ ਕਦੋਂ ਆਏ ਨੇ। ਉਹ ਤਾਂ ਤਾਰੀਖ ਬਦਲ ਹੀ ਨਹੀਂ ਸਕਦੀ ਹਰ ਸਾਲ। ਉਹਨੇ ਵੇਖਿਆ ਅੰਧੇਰਾ ਕਦੋਂ ਹੈ, ਇਸੇ ਲਈ ਮੈਂ ਅਰਜ਼ ਕੀਤੀ ਸੀ। ਕੀ ਕਾਰਨ ਹੈ ਹਰ ਸਾਲ ਬਾਕੀ ਤਾਰੀਖਾਂ ਵੀ ਬਦਲ ਜਾਂਦੀਆਂ ਨੇ, ਸਭ ਕੁਝ ਹੋ ਜਾਂਦਾ, ਪਰ ਦੀਵਾਲੀ ਮੱਸਿਆ ਦੇ ਦਿਨ ਹੀ ਆਉਂਦੀ ਹੈ। ਉਦੋਂ ਮੱਸਿਆ ਹੀ ਹੋਵੇ ਜਦੋਂ ਦੀਵਾਲੀ ਹੈ ਵੀ, ਠੀਕ ਦਰੁਸਤ ਗੱਲ ਹੈ। ਜਿਹਨੇ ਮੱਸਿਆ ਨੂੰ ਦੀਵਾਲੀ ਨਿਸ਼ਚਿਤ ਕੀਤੀ, ਬੜੀ ਸੋਚ ਸਮਝ ਕੇ ਨਿਸ਼ਚਿਤ ਕੀਤੀ, ਉਹਨੇ ਆਖਿਆ ਜੀ ਅੰਧੇਰਾ ਨਹੀਂ ਹੋਏਗਾ ਤੇ ਦੀਵਿਆਂ ਦਾ ਕੀ ਫਾਇਦਾ ਹੋਏਗਾ? ਦੀਵਿਆਂ ਵਾਲੀ ਤਾਂ ਹੀ ਬਣੇਗੀ, ਪਹਿਲਾਂ ਅੰਧੇਰਾ ਹੋਵੇ। ਅੰਧੇਰੇ ਨੂੰ ਚਾਨਣ ਦੀ ਲੋੜ ਹੈ। ਅੰਧੇਰੇ ਤੇ ਚਾਨਣ ਦਾ ਆਪਸੀ ਸੰਘਰਸ਼ ਹੈ। ਅੰਧੇਰਾ ਤੇ ਚਾਨਣ ਟਕਰਾਉਂਦੇ ਨੇ, ਇਕੱਠੇ ਕਦੀ ਨਹੀਂ ਰਹਿ, ਇਹਨਾਂ ਦੀ ਕਦੀ ਬਣਦੀ ਨਹੀਂ, ਇਹਨਾਂ ਵਿੱਚ ਕਦੀ ਸਮਝੌਤਾ ਨਹੀਂ ਹੁੰਦਾ। ਰੁਕਣਾ ਸ਼ਬਦ ਦੀ ਪਹਿਲੀ ਲਾਈਨ ਵਿੱਚ ਦੋ ਲਫ਼ਜ਼ ਵਰਤੇ ਨੇ, ਪਰ ਦੋਹਾਂ ਦੀ ਬਣਤਰ ਕਿਹੜੀ ਖੂਬਸੂਰਤ ਹੈ, ਐਜ਼ ਏ ਕਾਵਿ ਰਚਨਾ ਵੀ ਕਿਹੜੀ ਖੂਬਸੂਰਤ ਹੈ। ਕਹਿੰਦੇ ਨੇ ਸਭ ਤੋਂ ਪਹਿਲੀ ਗੱਲ ਮੈਂ ਤੈਨੂੰ ਸਮਝਾਵਾਂ, ਹੇ ਮਾਨੋ ਇਹ ਜੀਵ ਆਤਮਾ,
ਸਭ ਤੋਂ ਪਹਿਲੀ ਗੱਲ ਸਮਝਾਵਾਂ ਉਹ ਇਹ ਕਿ ਤੂੰ ਸਲੋਨੜੀ ਹੈ। ਸਲੋਨੜੀ ਕਹਿੰਦੇ ਨੇ ਕਾਲੇ ਪਹਿਰਾਵੇ ਵਾਲੀ, ਕਾਲੇ ਅੱਖਾਂ ਕਾਲੀਆਂ ਜਿਹੀਆਂ ਨੇ, ਅੱਖ ਹੋਣੀ ਹੋਰ ਚੀਜ਼ ਹੈ, ਉਹਦੇ ਵਿੱਚ ਜੋਤ ਹੋਣੀ ਹੋਰ ਚੀਜ਼ ਹੈ। ਕਈ ਵਾਰ ਅੱਖਾਂ ਬੜੀਆਂ ਖੂਬਸੂਰਤ ਹੁੰਦੀਆਂ, ਉਹਨਾਂ ਵਿੱਚ ਰੋਸ਼ਨੀ ਨਹੀਂ ਹੁੰਦੀ, ਅੱਖਾਂ ਖੂਬਸੂਰਤ ਹੁੰਦੀਆਂ, ਅੱਖਾਂ ਦੇ ਦੇਖਣ ਵਿੱਚ ਫਰਕ ਨਹੀਂ ਪੈਂਦਾ ਸੀ, ਦੇਖਾਂਗੇ ਅੱਖਾਂ ਬੜੀਆਂ ਚੰਗੀਆਂ ਨੇ, ਬੜੀਆਂ ਖੂਬਸੂਰਤ ਨੇ, ਪਰ ਉਹਨੂੰ ਦਿਸਦਾ ਨਹੀਂ। ਡਾਕਟਰ ਕੋਲ ਜਾਈਦਾ, ਉਹ ਕਹਿੰਦਾ ਮੈਂ ਹੁਣ ਆਪਰੇਸ਼ਨ ਵੀ ਨਹੀਂ ਕਰ ਸਕਦਾ, ਕਿਉਂ? ਕਿਉਂਕਿ ਇਹਦੇ ਪਿੱਛੇ ਜਿਹੜਾ ਸੰਬੰਧ, ਜਿੱਥੋਂ ਜੋਤ ਆਉਂਦੀ ਹੈ, ਜਿੱਥੋਂ ਰੋਸ਼ਨੀ ਆਉਂਦੀ ਹੈ, ਉਹ ਟੁੱਟ ਗਿਆ। ਇਹੋ ਕਾਰਨ ਹੈ ਜੇ ਹਰ ਨਵੀਨੇ ਦਾ ਜਿਹਦੀਆਂ ਅੱਖਾਂ ਵਿੱਚ ਨਾ ਦਿਸਦਾ ਹੋਵੇ ਉਹਨੂੰ ਨਵੀਨਾ ਆਖਦੇ ਨੇ, ਕਿਉਂਕਿ ਬਿਨਾਈ ਦਾ ਮਤਲਬ ਹੈ ਰੋਸ਼ਨੀ, ਦੇਖਣ ਦੀ ਸ਼ਕਤੀ। ਦਾਨਾ ਬੀਨਾ, ਸਿਆਣੀ ਸੋਚ ਵਾਲਾ, ਦੂਰ ਅੰਦੇਸ਼, ਦੂਰ ਦੇਖਣ ਵਾਲਾ, ਆਪਾਂ ਕਹਿੰਦੇ ਨੇ ਦਾਨਾ ਬੀਨਾ, ਦੂਰ ਦੇਖਣ ਵਾਲਾ। ਹੁਣ ਬਿਨਾਈ ਦਾ ਅਰਥ ਹੈ ਜੋਤ। ਹਰ ਨਵੀਨਾ ਜਿਹੜਾ ਜਿਹਦੇ ਕੋਲ ਜੋਤ ਨਹੀਂ, ਜੇ ਉਹਦਾ ਆਪਰੇਸ਼ਨ ਹੋ ਸਕਦਾ ਹੋਵੇ ਤਾਂ ਦੁਨੀਆਂ ਅੰਦਰ ਕੋਈ ਨਵੀਨਾ ਰਹੇ ਹੀ ਨਾ। ਪਰ ਹੈ ਬੜੇ ਬੜੇ ਅਮੀਰ ਘਰਾਣੇ ਦੇ ਪਰਿਵਾਰ ਦੇ ਬੱਚੇ ਵੀ ਹਨ ਜਿਹੜੇ ਇਲਾਜ ਕਰਾ ਸਕਦੇ ਨੇ, ਪੈਸਾ ਖਰਚ ਕਰ ਸਕਦੇ ਨੇ, ਪਰ ਡਾਕਟਰ ਨੇ ਇੱਕ ਮਜਬੂਰੀ ਦੱਸ ਦਿੱਤੀ ਹੈ ਕਿ ਇਹ ਅੱਖ ਜਿਹੜੀ ਆਉਂਦੀ ਹੈ ਇਹੋ ਜੋਤ ਨਹੀਂ, ਜੋਤ ਇਹਦੇ ਪਿੱਛੇ ਹੈ। ਉਹ ਅੰਧੇਰੀ ਹੋ ਜਾਏ, ਉਹਦੇ ਵਿੱਚ ਰੋਸ਼ਨੀ ਨਾ ਰਹੇ, ਤਾਂ ਅੱਖਾਂ ਬੇਸ਼ੱਕ ਜਿੰਨੀਆਂ ਮਰਜ਼ੀ ਖੂਬਸੂਰਤ ਹੋਣ, ਪਹਿਲੀ ਚੀਜ਼, ਤੇ ਜੇ ਅੱਖਾਂ ਵੀ ਹੋਣ ਉਹਨਾਂ ਵਿੱਚ ਜੋਤ ਵੀ ਹੋਵੇ, ਦੋਨੋਂ ਚੀਜ਼ਾਂ ਹੋਣ ਤੇ ਰਾਤ ਦੀ ਕਾਲੀ ਬੋਲੀ ਅੰਧੇਰੀ ਰਾਤ ਹੋਵੇ, ਉਹ ਅੱਖਾਂ ਕੀ ਕਰਨਗੀਆਂ ਤੇ ਅੱਖਾਂ ਦੀ ਰੋਸ਼ਨੀ ਕੀ ਕਰੇ? ਕੁਛ ਨਹੀਂ ਦਿਸਦਾ। ਜਿਹੜੇ ਦੇਖਣ ਜਾਣਦੇ ਨੇ, ਜਿਹੜੇ ਦੇਖ ਸਕਦੇ ਨੇ, ਜਿਹਨਾਂ ਕੋਲ ਮੀਲਾਂ ਤੱਕ ਦੇਖਣ ਦੀ ਅੱਖਾਂ ਵਿੱਚ ਸ਼ਕਤੀ ਹੈ, ਉਹ ਵੀ ਬੇਵੱਸ ਹੋ ਜਾਂਦੇ ਨੇ, ਕਹਿੰਦੇ ਨੇ ਹੱਥ ਪਸਾਰਿਆਂ ਕੁਝ ਨਹੀਂ ਦਿਸਦਾ, ਕਿਉਂਕਿ ਰਾਤ ਦਾ ਘੋਪਾ ਦੇ ਹੈ। ਤੇ ਗੁਰੂ ਨੇ ਇੱਥੇ ਪਹਿਲੇ ਪੈਰੇ ਵਿੱਚ, ਪਹਿਲੇ ਲਫ਼ਜ਼ ਵਿੱਚ ਹੀ ਇਹ ਕਹਿ ਦਿੱਤਾ ਹੈ। ਸੂਰਤ ਅੱਖਾਂ ਵਾਲੀ ਹੈ, ਤੇਰੇ ਵੱਸ ਕੁਝ ਨਹੀਂ, ਤੇਰੇ ਵੱਸ ਕੁਝ ਨਹੀਂ, ਕਿਉਂ? ਕਿਉਂਕਿ ਰਾਤ ਘੋਪਾਂ ਦੇ ਰਹੀ ਹੈ, ਰਾਤ ਘੋਪਾਂ ਦੇ ਰਹੀ ਹੈ। ਹੁਣ ਇਹ ਕਿੱਥੇ ਆਖਿਆ ਗਿਆ? ਇਹ ਸੰਸਾਰਿਕ ਦੀਵਾਲੀ ਦੇ ਸੰਬੰਧ ਵਿੱਚ ਨਹੀਂ, ਇਹਨੂੰ ਤੁਸੀਂ ਦੀਵਾ ਜਗਾ ਲਿਆ, ਅੰਧੇਰਾ ਚਾਨਣ ਵਿੱਚ ਬਦਲ ਗਿਆ। ਪਰ ਕਹਿੰਦੇ ਨੇ ਇੱਕ
ਐਸੀ ਰੋਸ਼ਨੀ ਹੈ ਜਿਹੜੀ ਅੱਖ ਦੇ ਪਿੱਛੇ ਹੈ, ਜੇ ਉਹ ਨਹੀਂ ਤੇ ਸਤਿਗੁਰੂ ਨੇ ਬਾਣੀ ਵਿੱਚ ਵੀ ਇਹ ਗੱਲ ਆਖ ਦਿੱਤੀ, ਕਹਿਣ ਲੱਗੇ ਅੰਧੇ ਚਾਨਣ ਰੱਖੀਏ ਦੀਵੇ ਬਲੇ 50, ਕਹਿਣ ਲੱਗੇ 50 ਦੀਵਾ ਬਾਲ ਕੇ ਕਿਸੇ ਨਵੀਨੇ ਦੇ ਸਾਹਮਣੇ ਜਿਹਦੇ ਕੋਲ ਪਿਛਲੇ ਪਾਸੇ ਦੇਖਣ ਦੀ ਜੋਤ ਨਹੀਂ ਸੀ, ਅੱਖਾਂ ਵੀ ਹੋਣ ਪਰ ਜੋਤ ਨਾ ਹੋਵੇ, ਉਹਦੇ ਸਾਹਮਣੇ ਤੁਸੀਂ ਇੱਕ ਨਹੀਂ ਦੋ ਨਹੀਂ 50 ਦੀਵਾ ਬਾਲ ਕੇ ਰੱਖ ਦਿਓ, ਕੋਈ ਫਾਇਦਾ ਨਹੀਂ, ਕਿਉਂਕਿ ਉਹਦੀ ਆਪਣੀ ਜੋਤ ਤੇ ਉਹ ਦੀਵੇ ਦੀ ਜੋਤ, ਦੋ ਜੋਤਾਂ ਮਿਲਣਗੀਆਂ, ਦੋਵਾਂ ਦਾ ਸੰਪਰਕ ਹੋਵੇਗਾ ਤਾਂ ਉਹਨਾਂ ਦਾ ਫਾਇਦਾ ਹੈ, ਨਹੀਂ ਤੇ ਅੰਧੇਰੀ ਰਾਤੇ ਨਾ ਅੱਖਾਂ ਦੀ ਜੋਤ ਦਾ ਫਾਇਦਾ ਹੈ, ਤੇ ਇੱਥੇ ਜਦੋਂ ਅੰਧੇਰਾ ਹੋ ਜਾਏ, ਅੰਦਰਲੀ ਜੋਤ ਖਤਮ ਹੋ ਜਾਏ, ਉਦੋਂ ਦੀਵੇ ਦਾ ਕੋਈ ਫਾਇਦਾ ਨਹੀਂ। ਤੇ ਗੁਰੂ ਨੇ ਬਾਣੀ ਅੰਦਰ ਦੋਨਾਂ ਨੂੰ ਇਕੱਠਿਆਂ ਕਰਕੇ ਸਾਹਮਣੇ ਰੱਖਿਆ ਤੇ ਕਹਿਣ ਲੱਗੀ, ਖੂਬਸੂਰਤ ਰੱਖਦੇ ਇੱਥੇ ਨੈਣ ਹੈ, ਅਗਲੇ ਪਾਸੇ ਉਹਦੇ ਜਵਾਬ ਵਿੱਚ ਰੈਣ ਹੈ, ਨੈਣ ਸਲੋਨੜੀਏ ਰੈਣ ਅੰਧਿਆਰੀ ਰਾਮ। ਦੇਖ ਖੂਬਸੂਰਤ ਅੱਖਾਂ ਵਾਲੀ ਹੈ, ਕਿਤੇ ਭੁੱਲ ਨਾ ਜਾਏ ਕਿ ਤੇਰੇ ਵਸ ਵਿੱਚ ਹੀ ਸਭ ਕੁਛ ਹੈ, ਕਿਤੇ ਇਸ ਮੁਗਲ ਦੇ ਵਿੱਚ ਨਾ ਰਹੇ ਕਿ ਤੇਰੇ ਵਸ ਵਿੱਚ ਸਭ ਕੁਝ ਹੈ। ਨਹੀਂ ਦੇਖ ਰਾਤ ਅੰਧੇਰੀ ਤੇ ਰਾਤ ਵੀ ਉਹ ਅੰਧੇਰੀ ਹੈ ਜਿਹੜੀ ਕਦੀ ਮੁੱਕੀ ਨਹੀਂ, ਮੁੱਕੀ ਨਹੀਂ। ਬੜੀਆਂ ਮੱਸਿਆਂ ਆਈਆਂ, ਬੜੇ ਦੀਵੇ ਜਗਾਏ, ਬੜੀਆਂ ਦੀਪਮਾਲਾ ਕੀਤੀਆਂ, ਸਾਰੀ ਸਾਰੀ ਰਾਤ ਬਨੇਰਿਆਂ ਤੇ ਦੀਵਿਆਂ ਦੀਆਂ ਲਾਈਨਾਂ ਲੜੀਆਂ ਲਗਾ ਕੇ ਰੱਖ ਦਿੱਤੀਆਂ, ਪਰ ਰਾਤ ਨਾ ਮੁੱਕੇ, ਦੀਵੇ ਬਲਦੇ ਗਏ ਬੁੱਝਦੇ ਗਏ, ਰਾਤ ਨਾ ਮੁੱਕੇ। ਕਿਉਂ? ਕਿਉਂਕਿ ਇੱਕ ਖਿਆਲ ਕਰੀ, ਰਾਤ ਦਾ ਅੰਧੇਰਾ ਕੇਵਲ ਦਿਨ ਦੇ ਚਾਨਣ ਦੀ ਉਡੀਕ ਨਹੀਂ ਕਰਦਾ, ਦਿਨ ਦੇ ਚਾਨਣ ਵਿੱਚ ਵੀ ਜਿਨ੍ਹਾਂ ਦੇ ਅੰਦਰ ਦਾ ਅੰਧੇਰਾ ਹੁੰਦਾ ਉਹਨਾਂ ਨੂੰ ਕੁਛ ਨਹੀਂ ਦਿਸਦਾ। ਗੁਰਬਾਣੀ ਦੇ ਵਿੱਚ ਕਿਹੜੀ ਕਿਹੜੀ ਲਾਈਨ ਪਾਇਆ ਸਾਨੂੰ, ਸਤਿਗੁਰੂ ਕਹਿਣ ਲੱਗੇ ਅੰਧੇ ਜਿਨ੍ਹਾਂ ਕੋਲ ਆਪਣਾ ਚਾਨਣ ਨਾ ਹੋਵੇ ਅੱਖਾਂ ਵਿੱਚ, ਉਹਨਾਂ ਨੂੰ ਅੰਧਾ ਆਖਦੇ ਨੇ, ਤੇ ਅੰਧਾ ਲਫ਼ਜ਼ ਵੀ ਅੰਧੇਰੇ ਲਫ਼ਜ਼ ਦੇ ਨਾਲ ਸੰਬੰਧਿਤ ਹੀ ਬਣਿਆ, ਜਿਹਦੇ ਕੋਲ ਅੰਧੇਰਾ ਹੈ, ਅੱਖਾਂ ਵਿੱਚ ਅੰਧੇਰਾ ਹੈ, ਬਾਹਰ ਚਾਨਣ ਚੜ੍ਹ ਹੋ ਜਾਏ, ਸੂਰਜ ਉਦੇ ਹੋ ਜਾਏ, ਦੁਪਹਿਰ ਸਿਖਰ ਹੋ ਜਾਏ, ਪਰ ਅੰਧੇ ਨੂੰ ਉਸ ਸੂਰਜ ਦਾ ਕੋਈ ਫਾਇਦਾ ਨਹੀਂ, ਅੰਧੇਰਾ ਹੈ।
ਤੇ ਗੁਰੂ ਨੇ ਆਖਿਆ, ਕਹਿਣ ਲੱਗੇ, ਮੈਂ ਤੇ ਇਹੋ ਜਿਹੇ ਬੜੇ ਲੋਕ ਵੇਖੇ ਨੇ ਜਿਨ੍ਹਾਂ ਦੇ ਸਾਹਮਣੇ ਜ਼ਿੰਦਗੀ ਵਿੱਚ ਕਈ ਵਾਰ ਰਾਤ ਪਈ, ਕਈ ਵਾਰ ਦਿਨ ਚੜ੍ਹਿਆ, ਕਈ ਵਾਰ ਰਾਤ ਪਈ, ਕਈ ਵਾਰ ਦਿਨ ਚੜ੍ਹਿਆ। ਦਿਨ ਨੂੰ ਤਾਂ ਸੂਰਜ ਦੀ ਰੋਸ਼ਨੀ ਸੀ, ਉਹਨਾਂ ਰਾਤ ਨੂੰ ਵੀ ਚਾਨਣ ਬਣਾਈ ਰੱਖਿਆ, ਦੀਵੇ ਜਗਾਈ ਰੱਖੇ, ਲੜੀਆਂ ਲਾਈ ਰੱਖੀਆਂ, ਦੀਵਾਲੀ ਬਣਦੀ ਰਹੀ, ਪਰ ਉਹਨਾਂ ਦਾ ਅੰਧੇਰਾ ਨਹੀਂ ਦੂਰ ਹੋਇਆ। ਗਰੀਬਾਂ ਵਿੱਚ ਜਾਤ ਮਾਰਿਓ, ਅੱਜ ਅਸੀਂ ਨਾਲ ਨਾਲ ਆਪਣੇ ਚੌਗਿਰਦੇ ਨੂੰ ਵੇਖਣਾ। ਗੁਰੂ ਨੇ ਆਖਿਆ, ਜਿਹਨਾਂ ਦੇ ਮੁਖੜੇ ਤੇ ਮੂੰਹ ਤੇ ਆ ਅੱਖਾਂ ਨਹੀਂ, ਉਹਨਾਂ ਨੂੰ ਅਸੀਂ ਅੰਧਾ ਆਖਦੇ ਨੇ। ਕਹਿਣ ਲੱਗੇ, ਨਹੀਂ, ਗਿਆਨ ਜਿਹੜਾ ਹੈ ਅਸੀਂ ਉਸੇ ਨੂੰ ਗੁਰੂ ਆਖਦੇ ਹਾਂ। ਗਿਆਨ ਗੁਰੂ ਸਤਿਗੁਰ ਨੇ ਕਹਿ ਦਿੱਤਾ ਬਾਣੀ ਅੰਦਰ, ਇਸੇ ਲਈ ਕਹਿਣ ਲੱਗੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਣ ਰਹੇ, ਗੁਰ ਬਿਨ ਗਿਆਨ ਨਾ ਹੋਏ, ਜੇ ਸੌ ਚੰਦਾ ਉਗਵੈ। ਇੱਕ ਨੇ ਸੌ ਚੰਦਰਮਾ ਚੜ੍ਹ ਪਵੇ, ਤੁਸੀਂ ਤਾਂ ਦੀਵਿਆਂ ਨਾਲ ਅੰਧੇਰਾ ਦੂਰ ਕਰਨਾ ਚਾਹੁੰਦੇ ਹੋ, ਹਰ ਸਾਲ ਹੀ ਕਰਨਾ। ਚੰਦਰਮਾ ਇਕੱਲਾ ਚੜ੍ਹਦਾ ਅੰਧੇਰੀ ਰਾਤ ਨੂੰ, ਚੜ੍ਹਨੀ ਰਾਤ ਕਰ ਦਿੰਦਾ, ਲੋਕ ਉਹਨੂੰ ਫਿਰ ਅੰਧੇਰੀ ਰਾਤ ਨਹੀਂ ਆਖਦੇ। ਜਦੋਂ ਚੰਦਰਮਾ ਚੜ੍ਹਿਆ ਹੋਵੇ ਉਹਨੂੰ ਲੋਕ ਅੰਧੇਰੀ ਰਾਤ ਨਹੀਂ ਆਖਦੇ, ਉਹਨੂੰ ਕਹਿੰਦੇ ਨੇ ਅਰੂ ਤਾਂ ਚੜ੍ਹਨੀ ਰਾਤ ਹੈ। ਪਹਿਲਾਂ ਲੋਕ ਉਸ ਚਾਨਣੀ ਰਾਤ ਪਿੱਛੇ ਬਹੁਤ ਕੁਝ ਸੰਬੰਧ ਰੱਖਦੇ ਸਨ, ਬੱਚੇ ਛੋਟੇ ਛੋਟੇ ਉਦੋਂ ਸਾਧਨ ਨਹੀਂ ਸਨ ਹੁੰਦੇ, ਚਾਨਣੀ ਰਾਤ ਵਿੱਚ ਪੜ੍ਹ ਲੈਂਦੇ ਸਨ, ਛੱਤਾਂ 'ਤੇ ਸੌਂਦੇ ਚਾਨਣੀ ਰਾਤ ਵਿੱਚ ਪੜ੍ਹ ਲੈਂਦੇ ਸਨ। ਆ ਸਮਾਗਮ ਮੈਂ ਬਚਪਨ 'ਚ ਦੇਖਿਆ, ਸਾਡੇ ਸਮਾਗਮ ਜਿਹੜੇ ਨੇ ਉਹ ਚਾਨਣੀ ਰਾਤ 'ਤੇ, ਪਿੰਡਾਂ ਦੇ ਲੋਕ ਬਹੁਤਾ ਖਿਲਾਰਾ ਨਹੀਂ ਸਨ ਕਰਦੇ, ਕਹਿੰਦੇ ਚਾਨਣੀ ਰਾਤ 'ਤੇ ਸਮਾਗਮ ਰੱਖ ਲਓ, ਬਾਹਰ ਰੱਖ ਲੈਣਾ, ਚਾਨਣੀ ਰਾਤ ਵਿੱਚ ਪਤਾ ਹੀ ਨਹੀਂ ਸੀ ਲੱਗਦਾ, ਜ਼ਰੂਰਤ ਨਹੀਂ ਸੀ ਪੈਂਦੀ ਕਿਸੇ ਰੋਸ਼ਨੀ ਦੀ। ਇੱਕ ਚੰਦਰਮਾ ਹਜ਼ਾਰਾਂ ਲੱਖਾਂ ਦੀਵਿਆਂ ਦਾ ਕੰਮ ਕਰ ਗਿਆ, ਬਲਕਿ ਜ਼ਿਆਦਾ ਕਰ ਗਿਆ। ਕਿੱਡੀ ਅਜੀਬ ਗੱਲ ਹੈ, ਗੁਰੂ ਕਹਿੰਦੇ ਨੇ ਅਜੇ ਵੀ ਅੰਧੇਰਾ, ਕਿਉਂਕਿ ਇਹ ਚੰਦਰਮਾ ਜਿਹੜਾ ਇਹਨੇ ਧਰਤੀ ਤੇ ਆਪਣੀ ਰੋਸ਼ਨੀ ਨੂੰ ਪਸਾਰਿਆ, ਦਿਲਾਂ ਵਿੱਚ ਬਿਲਕੁਲ ਨਹੀਂ। ਇਹ ਕਹੀਏ ਅੰਦਰ ਦਾ ਅੰਧੇਰਾ ਇਹ ਚੰਦਰਮਾ ਦੂਰ ਕਰ ਸਕਦਾ, ਬਿਲਕੁਲ ਨਹੀਂ ਕਰ ਸਕਦਾ। ਗੁਰੂ ਨੇ ਆਖਿਆ, ਜੇ ਸੌ ਚੰਦਾ ਯੁਗ ਸੂਰਜ ਚੜ੍ਹੇ ਹਜ਼ਾਰ,
ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਹੁਣ ਇਹਦਾ ਮਤਲਬ ਇਹ ਹੋਇਆ ਕਿ ਸਮਝ ਗਿਆਨ ਜਿਹੜਾ ਇਹੋ ਹੀ ਰੋਸ਼ਨੀ ਹੈ। ਗਿਆਨ ਚਾਨਣ ਇਸੇ ਲਈ ਕਹਿ ਦਿੱਤਾ, ਕਹਿਣ ਲੱਗੇ ਤੇਰੀਆਂ ਅੱਖਾਂ ਖੂਬਸੂਰਤ ਨੇ ਪਰ ਤੇਰੀ ਅੰਧੇਰੀ ਰਾਤ ਨਹੀਂ ਗਈ। ਅੱਖਾਂ ਖੂਬਸੂਰਤ ਨੇ, ਬਣੇ ਰਿਹਾ ਤੇ ਦੀਵੇ ਵੀ ਨੇ ਪਰ ਤੇਰੇ ਅੰਦਰ ਅੰਧੇਰੀ ਰਾਤ ਹੈ। ਪਹਿਲੇ ਪਹਿਰ ਨੈਣ ਸਲੋ ਨੜੀਏ ਰਹਿਣ ਅੰਧਿਆਰੀ ਨਾਮ, ਰਾਤ ਅੰਧੇਰੀ ਹੈ ਉਹ ਨਹੀਂ ਬਦਲ ਸਕਦੀ। ਕਿਉਂ ਨਹੀਂ ਬਦਲੀ? ਕਿਉਂਕਿ ਚਾਨਣ ਨਾਲ ਤੂੰ ਜੁੜਿਆ ਨਹੀਂ। ਕਹਿਣ ਲੱਗੇ ਸਗਲੀ ਰਹਿਣ ਗੁਦਰੀ ਅੰਧਿਆਰੀ, ਜੀਵਨ ਦੀ ਸਾਰੀ ਰਾਤ ਹੀ ਸੈਂਕੜੇ ਵਾਰ ਮੈਂ ਮਨਾ ਚੁੱਕਾ ਦੀਵਾਲੀ ਪਰ ਅੰਧੇਰੀ ਰਾਤ ਨਹੀਂ ਗਈ। ਸਗਲੀ ਰਹਿਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ ਗੁਰੂ ਨਾਲ ਜੁੜੇ। ਰੋਸ਼ਨੀ ਤਾਂ ਉਹਦੇ ਕੋਲ ਹੈ, ਗੁਰੂ ਬਿਨ ਹੋਰ ਆਧਾਰ, ਗੁਰੂ ਬਿਨ ਸਮਝ ਨਾ ਆਵੇ। ਇਹ ਤੇ ਚਾਨਣ ਹੁੰਦੇ ਆ ਗੁਰੂ ਬਿਨ ਘੋਰ ਅੰਧਾਰ। ਇਸ ਲਈ ਜੇ ਗੁਰੂ ਨਾਲ ਜੁੜੇ ਉੱਥੋਂ ਮਿਲੇ ਗਿਆਨ। ਗਿਆਨ ਦਾ ਅਰਥ ਦੂਜਾ ਕੀ ਹੈ? ਪਛਾਣ। ਮੈਂ ਪਹਿਲੇ ਅਰਥ ਕੀਤੀ ਸੀ ਕਿ ਅੰਧੇਰਾ ਸਭ ਕੁਝ ਗੁਆਉਂਦਾ, ਸਭ ਤੋਂ ਵੱਡੀ ਚੀਜ਼ ਹੈ ਪਛਾਣ ਵੀ ਗੁਆਉਂਦਾ। ਤੇ ਜੀਵਨ ਅੰਦਰ ਪਛਾਣ ਹੀ ਸਭ ਤੋਂ ਵੱਡੀ ਗਨੀਮਤ ਹੈ। ਜਿਹਦੇ ਕੋਲ ਪਛਾਣ ਨਹੀਂ ਉਹ ਸਮਝੋ ਸਭ ਕੁਝ ਗੁਆ ਬੈਠਾ। ਪਛਾਣ ਸਭ ਤੋਂ ਜ਼ਰੂਰੀ ਚੀਜ਼ ਹੈ। ਮੈਂ ਬਹੁਤ ਦੇਰ ਹੋਈ ਇੱਕ ਵਾਰ ਇਸ ਟਾਪਿਕ 'ਤੇ ਬੋਲਦੇ ਗੱਲ ਕਹੀ ਸੀ ਕਿ ਜਦੋਂ ਬੱਚਾ ਜਨਮ ਲੈਂਦਾ ਨਾ, ਸਭ ਤੋਂ ਪਹਿਲਾਂ ਮੇਰਾ ਰੱਬ ਜਿਹੜਾ ਗੁਣ ਉਹਨੂੰ ਦਿੰਦਾ ਨਾ ਉਹ ਪਛਾਣਦਾ। ਅਤੇ ਪਛਾਣਨ ਦੇ ਦੋ ਤਿੰਨ ਵੱਖਰੇ ਵੱਖਰੇ ਤਰੀਕੇ ਨੇ, ਵਸੀਲੇ ਨੇ। ਅੱਖਾਂ ਨਾਲ ਦੇਖ ਕੇ ਪਛਾਣੀਦਾ, ਕੰਨਾਂ ਨਾਲ ਸੁਣ ਕੇ ਪਛਾਣੀਦਾ। ਕਿਉਂਕਿ ਅਨੇਕਾਂ ਵਾਰ ਮਨੁੱਖ ਦਰਵਾਜ਼ੇ ਅੱਗੇ ਕੋਈ ਸੱਜਣ ਆ ਜਾਏ ਉਹ ਆਵਾਜ਼ ਦਿੰਦਾ ਅਤੇ ਉਹਦੀ ਆਵਾਜ਼ ਕੰਨਾਂ ਨਾਲ ਸੁਣਦੀ ਹੈ, ਜੇ ਦਰਵਾਜ਼ਿਓਂ ਬਾਹਰ ਹੁੰਦਾ ਉਹਨੂੰ ਅੱਖਾਂ ਨਾਲ ਨਹੀਂ ਦੇਖਿਆ ਹੁੰਦਾ। ਕੰਨ ਵੀ ਪਛਾਣਦੇ ਨੇ, ਬਿਨਾਂ ਦੇਖੇ ਤੁਸੀਂ ਕਹਿ ਦਿੰਦੇ ਹੋ ਕਿ ਫਲਾਣਾ ਸਿੰਘ ਆਇਆ ਦਰਵਾਜ਼ਾ ਖੋਲ੍ਹੋ। ਕੰਨ ਵੀ ਪਛਾਣਦੇ ਨੇ। ਪਰ ਕਿਹੜੀ ਅਜੀਬ ਗੱਲ ਹੈ, ਜੇ ਬੱਚੇ ਕੋਲ ਦੋਨੋਂ ਚੀਜ਼ਾਂ ਨਹੀਂ ਹੁੰਦੀਆਂ, ਨਾ ਉਹ ਅੱਖਾਂ ਨਾਲ ਪਛਾਣ ਸਕਦਾ ਨਾ ਉਹ ਕੰਨਾਂ ਨਾਲ ਪਛਾਣ ਸਕਦਾ। ਸਭ ਤੋਂ ਵੱਡੀ ਸੂਕਸ਼ਮ ਸ਼ਕਤੀ ਜਿਹੜੀ ਹੁੰਦੀ ਹੈ ਉਹ ਹੁੰਦੀ ਹੈ ਛੋਹ, ਸਪਰਸ਼। ਨਾਲ ਛੋਹਦੇ ਹੀ ਪਛਾਣ ਲਵੇ। ਸਭ ਤੋਂ ਪਹਿਲਾਂ ਬੱਚੇ ਨੂੰ ਸਪਰਸ਼ ਸ਼ਕਤੀ ਮਿਲਦੀ, ਕੋਈ ਵੀ ਚੁੱਕ ਲਵੇ ਰੋਣ ਲੱਗ ਪੈਂਦਾ, ਮਾਂ ਦੇ ਛੋਹ ਮਿਲੇ ਉਸੇ ਵੇਲੇ ਚੁੱਪ ਕਰ ਜਾਂਦਾ। ਸਪਰਸ਼ ਸ਼ਕਤੀ ਪਛਾਣ। ਪਰ ਕਿੱਡੀ ਅਜੀਬ ਗੱਲ ਹੈ, ਗੁਰੂ ਕਹਿੰਦੇ ਜਿਹਦੇ ਕੋਲ ਅਗਿਆਨਤਾ ਹੈ, ਗਿਆਨ ਦੀ ਰੋਸ਼ਨੀ ਨਹੀਂ, ਉਹਦੇ ਕੋਲ ਪਛਾਣ ਖਤਮ ਹੋ ਗਈ। ਇਹਦਾ ਮਤਲਬ ਤੁਹਾਡੇ ਕੋਲ ਸਭ ਤੋਂ ਗਨੀਮਤ ਕੀਮਤੀ ਚੀਜ਼ ਜਿਹੜੀ ਰੱਬ ਨੇ ਸਭ ਤੋਂ ਪਹਿਲਾਂ ਦਿੱਤੀ ਸੀ ਉਹ ਖਤਮ ਹੋ ਗਈ, ਪਛਾਣ ਖਤਮ ਹੋ ਗਈ। ਅੱਜ ਗਰੀਬਾਂ ਨੂੰ ਝੱਕ ਮਾਰਿਓ, ਅਸੀਂ ਦੀਵਾਲੀ ਮਨਾ ਰਹੇ ਹਾਂ, ਕਿਤੇ ਅੰਧੇਰਾ ਤੇ ਨਹੀਂ, ਕਿਉਂਕਿ ਅਸੀਂ ਪਛਾਣ ਤੇ ਗਵਾ ਬੈਠੇ ਹਾਂ। ਸਾਡਾ ਦੁਖਾਂਤ ਕੀ? ਭਾਈ ਸਾਹਿਬ ਭਾਈ ਗੁਰਦਾਸ ਜੀ ਨੇ
ਦੋ ਲਾਈਨਾਂ ਵਿੱਚ ਬੜਾ ਖੂਬਸੂਰਤ ਜਵਾਬ ਦਿੱਤਾ। ਕਹਿਣ ਲੱਗੇ ਜੇ ਮੂਰਖ ਸਮਝਾਏ, ਭਾਈ ਸਾਹਿਬ ਦੀਆਂ ਲਾਈਨਾਂ ਨੇ, ਜੇ ਮੂਰਖ ਸਮਝਾਈਏ ਸਮਝੇ ਨਾਹੀਂ ਛਾਵ ਨਾ ਧੁੱਪਾ। ਜੇ ਸਮਝਾਉਣ ਦੀ ਕੋਸ਼ਿਸ਼ ਕਰੋ ਉਹ ਤਾਂ ਇੰਨਾ ਮੂਰਖ ਹੈ, ਉਹ ਛਾਂ ਤੇ ਧੁੱਪ ਦਾ ਵੱਖਰੇਵਾਂ ਵੀ ਨਹੀਂ ਜਾਣਦਾ ਵੀ ਛਾਂ ਕਿਹੜੀ ਹੁੰਦੀ ਹੈ ਧੁੱਪ ਕਿਹੜੀ ਹੁੰਦੀ ਹੈ। ਅੱਗੇ ਕਹਿੰਦੇ ਨੇ ਅੱਖੀਂ ਵੇਖ ਨਾ ਜਾਣੀ, ਅੱਖਾਂ ਨਾਲ ਵੇਖ ਕੇ ਉਹ ਨਹੀਂ ਪਛਾਣ ਸਕਦਾ। ਤੇ ਐਗਜ਼ਾਮਪਲ ਕੀ ਦਿੰਦੇ ਨੇ, ਪਿੱਤਲ ਸੋਨਾ ਕਹਿਹਾ ਰੁਪਾ, ਉਹਦੇ ਸਾਹਮਣੇ ਪਿੱਤਲ ਰੱਖ ਦਿਓ, ਸੋਨਾ ਰੱਖ ਦਿਓ, ਕਾਂਸੀ ਕਹਿਆ ਕਾਂਸੀ ਨੂੰ ਕਹਿੰਦੇ ਨੇ, ਕਾਂਸੀ ਦਾ ਬਰਤਨ ਰੱਖ ਦਿਓ, ਜਾਂ ਰੁਪਾ ਕਹਿੰਦੇ ਨੇ ਚਾਂਦੀ ਨੂੰ, ਚਾਂਦੀ ਦਾ ਬਰਤਨ ਰੱਖ ਦਿਓ। ਉਹਨੂੰ ਇੰਨੀ ਵੀ ਪਛਾਣ ਨਹੀਂ ਉਹਨਾਂ ਵਿੱਚੋਂ ਕੀਮਤੀ ਕਿਹੜਾ, ਕੋਈ ਪਛਾਣ ਨਹੀਂ। ਕਹਿਣ ਲੱਗੇ ਇਸੇ ਤਰ੍ਹਾਂ ਉਹ ਮਨੁੱਖ ਜਿਹਨੂੰ ਵੈਰੀ ਤੇ ਮਿੱਤਰ ਦੀ, ਆਪਣੇ ਤੇ ਬੇਗਾਨੇ ਦੀ ਪਛਾਣ ਕੋਈ ਨਹੀਂ। ਤੇ ਅਖੀਰ ਦੀ ਲਾਈਨ ਅੰਦਰ ਇੱਕ ਗੱਲ ਆਖੀ ਨੇ ਜਿਹੜੀ ਬੜੀ ਸਮਝਣ ਵਾਲੀ, ਕਹਿਣ ਲੱਗੇ ਮੂਰਖ ਨਾਲ ਚੰਗੇਰੀ ਚੁੱਪਾ। ਜੇ ਮੂਰਖ ਨਾਲ ਵਾਹ ਪੈ ਜਾਣ ਜਿਹਨੂੰ ਕੋਈ ਵੀ ਸਮਝ ਨਾ ਆਵੇ, ਜਿਹਦੀ ਪਛਾਣ ਹੀ ਨਾ, ਜਿਹਦੇ ਕੋਲ ਪਛਾਣ ਦੀ ਸ਼ਕਤੀ ਨਾ ਹੋਵੇ, ਉਹ ਤੈਨੂੰ ਕੀ ਪਛਾਣੇਗਾ, ਦੂਜੇ ਨੂੰ ਕੀ ਪਛਾਣੇਗਾ, ਉਹਨੂੰ ਤਾਂ ਵੈਰੀ ਮਿੱਤਰ ਦੀ ਪਛਾਣ ਕੋਈ। ਬਲਕਿ ਅੱਜ ਮੈਂ ਦੁੱਖ ਨਾਲ ਇੱਕ ਗੱਲ ਦੁਹਰਾ ਦੇਣਾ ਚਾਹੁੰਦਾ, ਅੱਜ ਸਾਡੇ ਨਾਲ ਜੋ ਬੀਤ ਰਹੀ ਹੈ ਕਿ ਅਸੀਂ ਇਸ ਦੀਵੇ ਦੀਆਂ ਦੀਵਾਲੀਆਂ ਨਾਲ ਉਹ ਅੰਧੇਰਾ ਦੂਰ ਕਰ ਸਕਾਂਗੇ। ਮੈਂ ਜਦੋਂ ਇਤਿਹਾਸਿਕ ਪੱਖੋਂ ਦੇਖਣਾ, ਮੈਂ ਕਹਿੰਦਾ ਕਦੀ ਅਸੀਂ ਬੜੇ ਗੌਰਵ ਨਾਲ ਇੱਕ ਗੱਲ ਆਖਦੇ ਸਾਂ ਤੇ ਆਖਦੇ ਕਿ ਹਿੰਦੁਸਤਾਨ ਦੀਆਂ ਬਹੂ ਬੇਟੀਆਂ, ਇੱਥੋਂ ਦੀ ਪੱਤ, ਇੱਥੋਂ ਦੀ ਇੱਜ਼ਤ ਜਰਵਾਣਾ ਲੁੱਟ ਕੇ ਲੈ ਜਾਂਦਾ ਸੀ, ਟਕੇ ਟਕੇ ਨੂੰ ਹਿੰਦੁਸਤਾਨ ਦੀ ਇੱਜ਼ਤ ਗਜ਼ਨੀ ਦੇ ਬਾਜ਼ਾਰਾਂ ਵਿੱਚ ਵੇਚਦਾ ਸੀ। ਇਸ਼ਤੀ ਦੇ ਲਫ਼ਜ਼ ਜੀ ਕਈ ਵਾਰ ਕਹਿੰਦੇ, ਟਕੇ ਟਕੇ ਨੂੰ ਇੱਜ਼ਤ ਪੱਤ ਸਾਡੀ ਗਜ਼ਨੀ ਦੇ ਬਾਜ਼ਾਰਾਂ ਵਿੱਚ ਵਿਕਦੀ ਸੀ, ਉਹਨੂੰ ਅਸੀਂ ਜਰਵਾਣਾ ਆਖਦੇ ਹਾਂ। ਪਰ ਬਦਲਵੇਂ ਨਾਮ, ਬਦਲਵੇਂ ਚਿਹਰੇ, ਬਦਲਵੇਂ ਰੂਪ ਵਿੱਚ ਜਦੋਂ ਅੱਜ ਮੈਂ ਪਛਾਣਨਾ, ਜੇ ਪਛਾਣ ਲਈਏ ਤਾਂ, ਤੇ ਮੈਂ ਕਹਿੰਦਾ ਸਾਡੇ ਚਿਹਰਿਆਂ ਵਿੱਚ ਅੱਜ ਜਰਵਾਣੇ ਪੈਦਾ ਹੋ ਗਏ, ਜਿਹੜੇ ਇਸ ਕੌਮ ਰੂਪੀ ਧੀ ਨੂੰ, ਸਿੱਖੀ ਰੂਪੀ ਧੀ ਨੂੰ RSS ਦੇ ਤੇ ਦੁਸ਼ਮਣਾਂ ਦੇ ਦਰਵਾਜ਼ੇ ਤੇ ਵੇਚ ਰਹੇ ਨੇ, ਕਿਵੇਂ ਵੱਟ ਰਹੇ ਨੇ ਔਰ ਆਏ ਦਿਨ ਵੱਟ ਰਹੇ ਨੇ, ਅਸੀਂ ਪਛਾਣ ਨਹੀਂ ਲਏ। ਸਾਡਾ ਦੁਖਾਂ ਤੇ ਕੋਈ ਹੈ, ਅਸਲ ਅੰਧੇਰੇ ਵਿੱਚ ਬੈਠੇ ਹਾਂ, ਹੋਰ ਅੰਧੇਰੇ ਵਿੱਚ ਬੈਠੇ ਹਾਂ, ਸਾਡੇ ਕੋਲ ਅੱਖਾਂ ਹਨ, ਦੀਵੇ ਜਗਾਈ ਜਾਣੇ ਨਾ, ਉਡੀਕਦੇ ਰਹਿੰਦੇ ਕਦੋਂ ਦੀਪਮਾਲਾ ਆਏਗੀ, ਅਸੀਂ ਦੀਵੇ ਜਗਾਵਾਂਗੇ। ਪਰ ਇੱਕ ਖਿਆਲ ਕਰਿਓ, ਉਹਨਾਂ ਦੀਵਿਆਂ ਦਾ ਕੋਈ ਫਾਇਦਾ ਨਹੀਂ ਜਿੱਥੇ ਆਪਣੇ ਬਗਾਨੇ ਦੀ ਪਛਾਣ ਨਾ ਹੋਵੇ, ਉਹਨਾਂ ਦੀਵਿਆਂ ਦਾ ਕੋਈ ਲਾਭ ਨਹੀਂ ਜਿੱਥੇ ਸੱਚ ਤੇ ਝੂਠ ਦੀ ਪਛਾਣ ਨਾ ਹੋਵੇ। ਗੁਰੂ ਨੇ ਬਾਣੀ ਵਿੱਚ ਐਵੇਂ ਨਹੀਂ ਕਹਿਤਾ, ਰਹਿਣ ਅੰਧੇਰੀ ਕਿਆ ਪੱਤ ਤੇਰੀ, ਪੱਤ ਕਹਿੰਦੇ ਨੇ ਇੱਜ਼ਤ ਨੂੰ, ਅੰਧੇਰੀ ਰਾਤ ਹੈ ਤੇਰੀ ਕੀ ਇੱਜ਼ਤ ਹੈ, ਰਹਿਣ ਅੰਧੇਰੀ ਕਿਆ ਪੱਤ ਤੇਰੀ,
ਚੋਰ ਬੜੇ ਘਰ ਮੂਸੇ, ਚੋਰ ਤੇਰੇ ਘਰ ਵਿੱਚ ਪ੍ਰਵੇਸ਼ ਕਰ ਗਏ, ਘਰ ਤੇਰਾ ਸਾਰਾ ਬਰਬਾਦ ਹੋ ਗਿਆ, ਨਾ ਤੇਰੇ ਕੋਲ ਸਿਧਾਂਤ ਰਿਹਾ, ਨਾ ਤੇਰੇ ਕੋਲ ਸਰੂਪ ਰਿਹਾ, ਅੱਜ ਸਭ ਕੁਝ ਪਰਾਏ ਦਰਵਾਜ਼ੇ 'ਤੇ ਵਿਕਣਾ ਸ਼ੁਰੂ ਹੋ ਗਿਆ ਅਤੇ ਵੇਚਣ ਵਾਲੇ ਤੇਰੇ ਆਪਣਾ ਚਿਹਰੇ ਸਨ, ਤੂੰ ਕਿਸੇ ਨੂੰ ਪਛਾਣ ਵੀ ਨਾ ਸਕਿਆ। ਕਾਹਦੀ ਦੀਵਾਲੀ ਐਵੇਂ ਨਹੀਂ ਅਰਤੀ ਆਖਿਆ ਕਿ ਦੀਵਾਲੀ ਨਾ ਮਨਾਓ, ਦੀਵੇ ਨਾ ਜਗਾਓ? ਅਸੀਂ ਵੀ ਇਸੇ ਲਈ ਬੇਨਤੀ ਕੀਤੀ ਸੀ ਦੀਵੇ ਨਾ ਜਗਾਓ। ਆਪਾਂ ਗੁਰਮਤਿ ਨੂੰ ਵਿਚਾਰ ਲਈਏ, ਸਾਨੂੰ ਪਤਾ ਲੱਗ ਜਾਏ ਅਸਲ ਦੀਵੇ ਕੀ ਨੇ। ਅਸੀਂ ਐਵੇਂ ਦੀਵਿਆਂ ਦੇ ਚੱਕਰ ਜੀਣਾ ਪੈ ਰਹੇ। ਸਤਿਗੁਰੂ ਨੇ ਬਾਣੀ ਵਿੱਚ ਇਸੇ ਲਈ ਇਹ ਲਾਈਨ ਆਖੀ, ਕਹਿਣ ਲੱਗੇ ਰਹਿਣ ਅੰਧੇਰੀ ਕਿਆ ਪੱਤ ਤੇਰੀ, ਚੋਰ ਬੜੇ ਘਰ ਮੂਸੇ, ਕੀ ਤੇਰੀ ਇੱਜ਼ਤ ਹੈ ਇਸ ਅੰਧੇਰੀ ਰਾਤੇ? ਚੋਰ ਘਰ ਵਿੱਚ ਆਏ, ਉਹਨਾਂ ਤੇਰਾ ਸਾਰਾ ਸਿਧਾਂਤ, ਤੇਰਾ ਸਰੂਪ, ਤੇਰਾ ਇਤਿਹਾਸ ਸਭ ਕੁਝ ਲੁੱਟ ਲਿਆ, ਪਰ ਤੇਰੇ ਕੋਲੋਂ ਪਛਾਣ ਵੀ ਨਾ ਕੀਤੀ, ਇਹ ਕੌਣ ਨੇ? ਕਹਿਣ ਲੱਗੇ ਜਿੰਨੀ ਦੇਰ ਇਹ ਅੰਧੇਰਾ ਦੂਰ ਨਹੀਂ ਹੁੰਦਾ, ਤੈਨੂੰ ਗੁਰਮਤਿ ਦੀ ਰੋਸ਼ਨੀ ਵਿੱਚ ਪਛਾਣ ਆਪਣੇ ਬਗਾਨੇ ਦੀ ਨਹੀਂ ਹੁੰਦੇ, ਓਨੀ ਦੇਰ ਤੇਰੀ ਦੀਵਾਲੀ ਨਹੀਂ ਬਣਦੀ। ਇਹੋ ਗੱਲ ਸਤਿਗੁਰੂ ਨੇ ਬਾਣੀ ਵਿੱਚ ਆਖੀ ਤੇ ਕਹਿਣ ਲੱਗੇ ਸਿਧਾਂਤ ਮੇਰੇ ਗੁਰੂ ਨੇ ਬਣਾ ਕੇ ਦਿੱਤਾ ਹੈ, ਉਹਨੂੰ ਤੇ ਬਚਾ ਕੇ ਰੱਖ ਲੈ।
ਰਹਿਣ ਅੰਧਿਆਰੀਆਂ, ਰਹਿਣ ਅੰਧਿਆਰੀਆਂ, ਨੈਣ ਸਲੋਨੜੀਏ, ਨੈਣ ਸਲੋਨੜੀਏ, ਕਈ ਵਾਰ ਅਸਾਂ ਮਨਾਈ, ਦੀਵੇ ਜਗਾਏ ਪਰ ਮੱਸਿਆ ਬਣੀ ਰਹੀ। ਉਸ ਮੱਸਿਆ ਦੀ ਅੰਧੇਰੀ ਰਾਤ ਤੇ ਸਾਡਾ ਸਭ ਕੁਝ ਦਿਨ ਬ ਦਿਨ ਲੁੱਟਿਆ ਜਾ ਰਿਹਾ ਹੈ, ਤੇ ਇਸ ਮੱਸਿਆ ਦੀ ਅੰਧੇਰੀ ਰਾਤ ਨੂੰ ਚਾਨਣ ਵਿੱਚ ਬਦਲਣ ਦਾ ਵੀ ਗੁਰੂ ਨਾਲ ਨਾਲ ਆਖ ਰਹੇ ਨੇ। ਕਹਿੰਦੇ ਨੇ ਸਗਲੀ ਰਹਿਣ ਗੁਦਰੀ ਅੰਧਿਆਰੀ, ਸੇਵ ਸਤਿਗੁਰ ਚਾਨਣ ਹੋਏ। ਭਰਿਆ ਜੀਵਨ ਦੀ ਸਾਰੀ ਰਾਤ ਅੰਧੇਰੀ ਬਣ ਕੇ ਬੀਤ ਗਈ, ਤੂੰ ਕੁਝ ਨਾ ਸਮਝ ਸਕਿਆ, ਆਪਣਾ ਬਗਾਨਾ ਨਾ ਪਛਾਣ ਸਕਿਆ, ਸੱਚ ਝੂਠ ਨਾ ਪਛਾਣ ਸਕਿਆ, ਰਖਵਾਲੇ ਤੇ ਜਰਵਾਣੇ ਨੂੰ ਨਾ ਪਛਾਣ ਸਕਿਆ। ਅੱਜ ਤਾਂ ਤੇਰੇ ਰੂਪ ਵਿੱਚ ਹੀ ਜਰਵਾਣੇ ਆ ਗਏ। ਇਸ ਲਈ ਚੰਗੀ ਗੱਲ ਇਹ ਹੈ, ਸੇਵ ਸਤਿਗੁਰ ਚਾਨਣ ਹੋਏ, ਗੁਰੂ ਦੇ ਚਰਨੀ ਲੱਗ, ਗੁਰੂ ਦੀ ਅਗਵਾਈ ਲੈ, ਤਾਂ ਕਿ ਇਹ ਅੰਧੇਰੀ ਰਾਤ, ਇਹ ਮੱਸਿਆ ਦੀ ਰਾਤ ਚਾਨਣੀ ਰਾਤ ਬਣ ਜਾਏ। ਇਹਨਾਂ ਸ਼ਬਦਾਂ ਨਾਲ ਕਿਮਾਂ ਦਾ ਜਾ ਸਕਾਂ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।